ਸਤਿ ਸ਼੍ਰੀ ਅਕਾਲ, ਵੈਲਕਮ ਟੂ ਸਵਾਸਤਿਕ ਟਿਊਟੋਰੀਅਲਸ। ਆਨਲਾਈਨ ਐਜੂਕੇਸ਼ਨ ਦੇ ਦੌਰ ਦੇ ਵਿੱਚ ਗੂਗਲ ਫਾਰਮਸ ਨੇ ਬਹੁਤ ਹੀ ਮਹੱਤਵਪੂਰਨ ਰੋਲ ਅਦਾ ਕੀਤਾ ਹੈ। ਅੱਜ ਅਸੀਂ ਇਸ ਵੀਡੀਓ ਰਾਹੀਂ ਸਿੱਖਾਂਗੇ ਕਿ ਗੂਗਲ ਫਾਰਮ ਕਿਵੇਂ ਬਣਾਇਆ ਜਾਂਦਾ ਹੈ ਅਤੇ ਇਸ ਨੂੰ ਕੁਇਜ਼ ਵਿੱਚ ਕਿਵੇਂ ਬਦਲਿਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਵਿੱਚ ਗੂਗਲ ਨਾਮ ਦੇ ਫੋਲਡਰ ਵਿੱਚ ਕ੍ਰੋਮ ਨਾਮ ਦੀ ਐਪ 'ਤੇ ਕਲਿੱਕ ਕਰਨਾ ਹੈ। ਗੂਗਲ ਕ੍ਰੋਮ ਤੁਸੀਂ ਐਡਰੈਸ ਵਿੱਚ google.com ਟਾਈਪ ਕਰਨਾ ਹੈ, ਕਿਉਂਕਿ ਗੂਗਲ ਫਾਰਮਸ ਗੂਗਲ ਦੀ ਹੀ ਇੱਕ ਐਪਲੀਕੇਸ਼ਨ ਹੈ, ਇਸ ਲਈ ਅਸੀਂ www.google.com ਐਂਟਰ ਕਰਾਂਗੇ ਐਡਰੈਸ ਬਾਰ ਦੇ ਵਿੱਚ। ਜਦੋਂ ਤੁਸੀਂ ਕਲਿੱਕ ਕਰੋਗੇ ਗੂਗਲ ਦਾ ਵੈਬ ਪੇਜ ਯਾਨੀ ਹੋਮ ਪੇਜ ਖੁੱਲ੍ਹ ਜਾਏਗਾ। ਠੀਕ ਹੈ, ਤੁਸੀਂ ਅਗਰ ਰਾਈਟ ਸਾਈਡ ਦੇਖੋਗੇ ਤਾਂ ਤੁਹਾਨੂੰ 9 ਡਾਟਸ ਦਿਖ ਰਹੇ ਹੈ। ਇਹ 9 ਡਾਟਸ ਗੂਗਲ ਐਪਸ ਦੇ ਸਿੰਬਲ ਹੈ। ਠੀਕ ਹੈ, ਤੁਸੀਂ ਇਹਨਾਂ 9 ਡਾਟਸ ਦੇ ਉੱਤੇ ਕਲਿੱਕ ਕਰਨਾ ਹੈ। ਤੁਹਾਨੂੰ ਬਹੁਤ ਸਾਰੀ ਗੂਗਲ ਐਪਸ ਦਿਖਣਾ ਸ਼ੁਰੂ ਹੋ ਜਾਣਗੀਆਂ। ਠੀਕ ਹੈ, ਤੁਸੀਂ ਇਸ 'ਤੇ ਕਲਿੱਕ ਕਰੋ ਅਤੇ ਉਹਨੂੰ ਜਦੋਂ ਤੁਸੀਂ ਸਕਰੋਲ ਕਰੋਗੇ ਤਾਂ ਸਭ ਤੋਂ ਲਾਸਟ ਵਿੱਚ ਤੁਹਾਨੂੰ ਗੂਗਲ ਫਾਰਮਸ ਦੇਖੋ, ਇਹ ਪਰਪਲ ਕਲਰ ਦਾ ਗੂਗਲ ਫਾਰਮਸ ਉੱਤੇ ਕਲਿੱਕ ਕਰਨਾ ਹੈ। ਹੁਣ ਤੁਹਾਡੀ ਸਕਰੀਨ 'ਤੇ ਗੂਗਲ ਫਾਰਮਸ ਦੇਖੋ ਖੁੱਲ੍ਹ ਚੁੱਕੇ ਹਨ। ਸਭ ਤੋਂ ਪਹਿਲਾਂ ਹੈ ਬਲੈਂਕ, ਉਸ ਤੋਂ ਬਾਅਦ ਬਲੈਂਕ ਕੁਇਜ਼। ਠੀਕ ਹੈ, ਅਤੇ ਹੋਰ ਟੈਂਪਲੇਟ ਗੈਲਰੀ ਬਹੁਤ ਸਾਰੀ ਹੈ। ਦੇਖੋ ਤੁਸੀਂ ਸਕਰੋਲ ਡਾਊਨ ਕਰੋਗੇ, ਅਗਰ ਤੁਸੀਂ ਪਹਿਲਾਂ ਕੋਈ ਫਾਰਮ ਬਣਾਇਆ ਹੈ ਉਹ ਤੁਹਾਡੀ ਇੱਥੇ ਡਰਾਈਵ ਅਗਰ ਵਿੱਚ ਸੇਵ ਹੈ ਤਾਂ ਇੱਥੇ ਦਿਖੇਗਾ। ਠੀਕ ਹੈ, ਜਾਂ ਫਿਰ ਟੈਂਪਲੇਟਸ ਜਿਵੇਂ ਪਹਿਲਾਂ ਤੋਂ ਹੀ ਕੁਛ ਫਾਰਮੈਟਸ ਬਣੇ ਹੋਏ ਹਨ, ਤੁਸੀਂ ਕੁਝ ਚੇਂਜਸ ਕਰਕੇ ਉਸ ਫਾਰਮ ਨੂੰ ਆਪਣਾ ਬਣਾ ਸਕਦੇ ਹੋ। ਠੀਕ ਹੈ, ਜਿਵੇਂ ਆਰਡਰ ਫਾਰਮ ਹੈ, ਈਵੈਂਟ ਫੀਡਬੈਕ ਹੈ, ਜੋਬ ਐਪਲੀਕੇਸ਼ਨ, ਕਈ ਸਾਰੇ ਇੱਥੇ ਅਵੇਲੇਬਲ ਹਨ। ਠੀਕ ਹੈ, ਸਭ ਤੋਂ ਪਹਿਲਾਂ ਅਸੀਂ ਕਲਿੱਕ ਕਰਾਂਗੇ ਬਲੈਂਕ ਫਾਰਮ ਦੇ ਉੱਤੇ। ਸਭ ਤੋਂ ਪਹਿਲਾਂ ਹੈ ਬਲੈਂਕ ਫਾਰਮ, ਜਿਹਦੇ ਵਿੱਚ ਤੁਹਾਨੂੰ ਪਲੱਸ ਦਾ ਨਿਸ਼ਾਨ ਦਿਖ ਰਿਹਾ। ਠੀਕ ਹੈ, ਇਸ ਤਰ੍ਹਾਂ ਦਾ ਕੁਝ ਫਾਰਮ ਨਜ਼ਰ ਆ ਜਾਏਗਾ। ਸਭ ਤੋਂ ਪਹਿਲਾਂ ਅਸੀਂ ਕਲਰ ਚੇਂਜ ਕਰਾਂਗੇ। ਇੱਥੇ ਜਿਹੜਾ ਪੈਲਟ ਜਿਹਾ ਦਿਖ ਰਿਹਾ ਉਸ 'ਤੇ ਕਲਿੱਕ ਕਰਨਾ ਹੈ। ਠੀਕ ਹੈ, ਕਲਰਸ ਨੂੰ ਤੁਸੀਂ ਚੂਜ਼ ਕਰ ਸਕਦੇ ਹੋ, ਲਾਈਟ ਡਾਰਕ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਠੀਕ ਹੈ, ਪਲੱਸ ਕਰਕੇ ਤੁਸੀਂ ਨਵੇਂ ਕਲਰਸ ਜਿਹੜੇ ਉੱਥੇ ਨਹੀਂ ਤੁਹਾਨੂੰ ਦਿਖ ਰਹੇ ਉਹ ਵੀ ਐਡ ਕਰ ਸਕਦੇ ਹੋ। ਹੁਣ ਤੁਸੀਂ ਫੌਂਟ ਦੇਖੋ, ਨੀਚੇ ਹੀ ਫੌਂਟ ਸਟਾਈਲ ਹੈ, ਤੁਸੀਂ ਕੋਈ ਮਰਜ਼ੀ ਫੌਂਟ ਆਪਣੀ ਮਰਜ਼ੀ ਦਾ ਸਿਲੈਕਟ ਕਰ ਸਕਦੇ ਹੋ। ਦੇਖੋ ਅਨਟਾਈਟਲ ਫਾਰਮ ਜਿਹੜਾ ਲਿਖਿਆ ਹੋਇਆ ਉਹਦੀ ਜਿਹੜਾ ਫੌਂਟ ਹੈ ਉਹ ਚੇਂਜ ਹੋ ਚੁੱਕਿਆ ਹੈ। ਦੇਖੋ ਇਸ ਤਰ੍ਹਾਂ ਦਾ ਫਾਰਮ ਅਗਰ ਅਸੀਂ ਪ੍ਰੀਵਿਊ ਕਰਾਂਗੇ ਤਾਂ ਤੁਹਾਨੂੰ ਨਜ਼ਰ ਆਏਗਾ। ਹੁਣ ਕੀ ਕਰਨਾ ਹੈ, ਤੁਸੀਂ ਅਨਟਾਈਟਲ ਫਾਰਮ ਦੇ ਉੱਤੇ ਕਲਿੱਕ ਕਰਨਾ ਹੈ ਅਤੇ ਆਪਣੀ ਮਰਜ਼ੀ ਦਾ ਕੋਈ ਵੀ ਟਾਈਟਲ ਉੱਥੇ ਐਡ ਕਰਨਾ ਹੈ। ਫੋਰ ਐਗਜ਼ਾਮਪਲ ਤੁਸੀਂ ਐਡਮਿਸ਼ਨ ਫਾਰਮ ਲੈ ਰਹੇ ਹੋ ਜਾਂ ਕੋਈ ਟੈਸਟ ਕੰਡਕਟ ਕਰਨਾ ਚਾਹੁੰਦੇ ਹੋ, ਨਾਲ ਹੀ ਉਹਦੀ ਡਿਸਕ੍ਰਿਪਸ਼ਨ ਵੀ ਫਿਲ ਕਰ ਦੇਣੀ ਹੈ। ਠੀਕ ਹੈ, ਕਿਉਂਕਿ ਅਗਰ ਟੈਸਟ ਲੈ ਰਹੇ ਹੋ ਕਿਸ ਤਰ੍ਹਾਂ ਦਾ ਟੈਸਟ ਹੈ, ਉਹਦੀ ਡਿਸਕ੍ਰਿਪਸ਼ਨ ਕੀ ਹੈ ਉੱਥੇ ਤੁਸੀਂ ਐਂਟਰ ਕਰ ਸਕਦੇ ਹੋ। ਉਸ ਤੋਂ ਬਾਅਦ ਨੀਚੇ ਹੀ ਤੁਹਾਡੇ ਕੋਲ ਕੁਐਸਚਨਸ ਵੀ ਆ ਰਹੇ ਸੀ, ਅਨਟਾਈਟਲਡ ਕੁਐਸਚਨ, ਉੱਥੇ ਤੁਸੀਂ ਆਪਣੇ ਕੁਐਸਚਨ ਨੂੰ ਪੁੱਟ ਕਰ ਸਕਦੇ ਹੋ। ਠੀਕ ਹੈ, ਜਿਵੇਂ ਇੱਥੇ ਪਹਿਲਾ ਕੁਐਸਚਨ ਅਸੀਂ ਲਿਖ ਰਹੇ ਹਾਂ ਨੇਮ ਆਫ ਦ ਸਟੂਡੈਂਟ। ਇਹ ਸਭ ਤੋਂ ਪਹਿਲਾਂ ਅਸੀਂ ਫਾਰਮ ਬਣਾ ਰਹੇ ਹਾਂ, ਉਸ ਤੋਂ ਬਾਅਦ ਇਸ ਨੂੰ ਕੁਇਜ਼ ਵਿੱਚ ਕਨਵਰਟ ਕਰਾਂਗੇ। ਤੁਸੀਂ ਡਾਇਰੈਕਟ ਕੁਇਜ਼ ਵੀ ਬਣਾ ਸਕਦੇ ਹੋ। ਹੁਣ ਨੇਮ ਆਫ ਦ ਸਟੂਡੈਂਟ ਹੈ, ਇੱਕ ਸ਼ਾਰਟ ਆਨਸਰ ਦੀ ਤਰ੍ਹਾਂ ਆਪਾਂ ਲਿਖਾਂਗੇ, ਕਿਉਂਕਿ ਬੱਚੇ ਨੇ ਆਪਣਾ ਨਾਮ ਲਿਖਣਾ ਹੈ, ਉਹ ਹਾਰਡਲੀ 20 ਐਲਫਾਬੈਟਸ ਇੰਨਾ ਕੀ ਹੋ ਸਕਦਾ ਹੈ ਨਾ, ਤਾਂ ਆਪਾਂ ਸ਼ਾਰਟ ਆਨਸਰ ਟਾਈਪ ਕਰਾਂਗੇ। ਇਹਦੇ 'ਚ ਮਲਟੀਪਲ ਚੋਇਸ ਨਹੀਂ ਆ ਸਕਦਾ। ਠੀਕ ਹੈ, ਉਸ ਤੋਂ ਬਾਅਦ ਅਸੀਂ ਹੁਣ ਨੈਕਸਟ ਕੁਐਸਚਨ ਇਸ ਪਲੱਸ ਦੇ ਬਟਨ 'ਤੇ ਕਲਿੱਕ ਕਰਕੇ ਕਰਾਂਗੇ। ਇੱਕ ਨਵਾਂ ਕੁਐਸਚਨ ਜੇਕਰ ਐਡ ਕਰਨਾ ਤਾਂ ਪਲੱਸ ਦੇ ਬਟਨ 'ਤੇ ਕਲਿੱਕ ਕਰਾਂਗੇ। ਇੱਕ ਹੋਰ ਇੰਪੋਰਟੈਂਟ ਗੱਲ, ਜੇਕਰ ਕੁਐਸਚਨ ਇੰਪੋਰਟੈਂਟ ਹੈ, ਮੈਂਡੇਟਰੀ ਹੈ, ਤਾਂ ਤੁਸੀਂ ਰਿਕੁਆਇਰਡ ਉੱਤੇ ਉਸਨੂੰ ਪ੍ਰੈਸ ਕਰੋਗੇ, ਉਹ ਔਨ ਹੋ ਜਾਏਗਾ। ਠੀਕ ਹੈ, ਆਓ ਹੁਣ ਨੈਕਸਟ ਕੁਐਸਚਨ ਐਡ ਕਰੀਏ। ਸਿਰਫ ਪਲੱਸ ਬਟਨ ਨੂੰ ਕਲਿੱਕ ਕਰੋਗੇ ਤਾਂ ਇੱਕ ਨਵਾਂ ਕੁਐਸਚਨ ਐਡ ਹੋ ਜਾਵੇਗਾ। ਇਸ ਤਰ੍ਹਾਂ ਤੁਸੀਂ ਕਈ ਸਾਰੇ ਲੜੀਵਾਰ ਕੁਐਸਚਨਸ ਐਡ ਕਰ ਸਕਦੇ ਹੋ। ਜਿਵੇਂ ਕਿ ਹੁਣ ਨੈਕਸਟ ਕੁਐਸਚਨ ਹੈ ਤਾਂ ਜੈਂਡਰ, ਆਪਾਂ ਬੱਚੇ ਦਾ ਜੈਂਡਰ ਪੁੱਛਦੇ ਹਾਂ। ਤੁਸੀਂ ਦੇਖੋਗੇ ਇੱਥੇ ਬਹੁਤ ਸਾਰੇ ਸਜੈਸ਼ਨਸ ਅਵੇਲੇਬਲ ਹਨ। ਠੀਕ ਹੈ, ਤੁਸੀਂ ਬਸ ਸਜੈਸ਼ਨ 'ਤੇ ਕਲਿੱਕ ਕਰੋਗੇ, ਉੱਥੇ ਐਡ ਹੋ ਜਾਏਗਾ। ਨਹੀਂ ਤਾਂ ਤੁਸੀਂ ਅਦਰ, ਜਿੱਥੇ ਅਦਰ ਲਿਖਿਆ ਹੋਇਆ ਹੈ ਉੱਥੇ ਕਲਿੱਕ ਕਰੋਗੇ ਤਾਂ ਇੱਕ ਨਵੀਂ ਆਪਸ਼ਨ ਆਪਣੀ ਮਰਜ਼ੀ ਨਾਲ ਐਂਟਰ ਕਰ ਸਕਦੇ ਹੋ। ਐਡ ਆਪਸ਼ਨਸ ਕਲਿੱਕ ਕਰਦੇ ਹੋਏ ਤੁਸੀਂ ਅੱਗੇ ਅੱਗੇ ਜਾ ਸਕਦੇ ਹੋ। ਅਤੇ ਉਸ ਤੋਂ ਬਾਅਦ ਹੈ ਤੁਹਾਡਾ ਜਿਵੇਂ ਕਿ ਡਿਸਟ੍ਰਿਕਟ। ਹੁਣ ਡਿਸਟ੍ਰਿਕਟ ਵਿੱਚ ਅਸੀਂ ਕੀ ਕਰਾਂਗੇ, ਡਰੋਪ ਡਾਊਨ ਵਿੱਚ ਕੀ ਹੈ ਕਿ ਤੁਸੀਂ ਇਹਦੇ ਵਿੱਚ ਵੀ ਕਈ ਸਾਰੀ ਆਪਸ਼ਨਸ ਐਂਟਰ ਕਰ ਸਕਦੇ ਹੋ, ਪਰ ਉਹਦੇ ਨਾਲ ਤੁਹਾਨੂੰ ਇੱਕ ਸਕਰੀਨ 'ਤੇ ਇੱਕ ਡਰੋਪ ਡਾਊਨ ਮੈਨਿਊ ਨਜ਼ਰ ਆਏਗਾ। ਜਦੋਂ ਆਪਾਂ ਪ੍ਰੀਵਿਊ ਕਰਾਂਗੇ ਉਦੋਂ ਆਪਾਂ ਦੇਖਾਂਗੇ ਕਿ ਕੀ ਫ਼ਰਕ ਹੈ ਮਲਟੀਪਲ ਚੋਇਸ ਅਤੇ ਡਰੋਪ ਡਾਊਨ ਦੇ ਵਿੱਚ। ਇੱਕ ਹੋਰ ਚੀਜ਼ ਹੈ, ਜਦੋਂ ਮੈਂ ਡਿਸਟ੍ਰਿਕਟਸ ਐਡ ਕਰ ਰਹੀ ਹਾਂ, ਕਿ ਮਲਟੀਪਲ ਚੋਇਸਿਸ
ਅਤੇ ਡਰੋਪ ਡਾਊਨ ਦੇ ਵਿੱਚ ਤੁਸੀਂ ਇੱਕ ਆਪਸ਼ਨ ਹੀ ਸਿਲੈਕਟ ਕਰ ਸਕਦੇ ਹੋ। ਫੋਰ ਐਗਜ਼ਾਮਪਲ ਜਿਵੇਂ ਜੈਂਡਰ ਹੈ, ਉਹ ਇੱਕੋ ਹੀ ਜੈਂਡਰ ਹੋ ਸਕਦਾ ਹੈ, ਜਾਂ ਮੇਲ ਹੋਗਾ ਫੀਮੇਲ ਹੋਗਾ, ਡਿਸਟ੍ਰਿਕਟ ਵੀ ਇੱਕੋ ਹੀ ਹੋ ਸਕਦਾ ਹੈ, ਬਟ ਤੁਸੀਂ ਜਦੋਂ ਚੈੱਕ ਬਾਕਸਿਸ ਕਰੋਗੇ ਉਦੋਂ ਮਲਟੀਪਲ ਚੋਇਸਿਸ ਨੂੰ ਸਿਲੈਕਟ ਕਰ ਸਕਦੇ ਹੋ। ਹੁਣ ਅਸੀਂ ਪ੍ਰੀਵਿਊ ਕਰਕੇ ਦੇਖਦੇ ਹਾਂ। ਦੇਖੋ ਜੈਂਡਰ ਡਿਸਟ੍ਰਿਕਟ ਵਿੱਚ ਦੇਖੋ ਇਸ ਨੂੰ ਡਰੋਪ ਡਾਊਨ ਕਹਿੰਦੇ ਆ ਵੀ ਆਪਾਂ ਸਿਲੈਕਟ ਕਰਾਂਗੇ, ਪੂਰੀ ਲਿਸਟ ਨਹੀਂ ਦਿਖ ਰਹੀ, ਮਲਟੀਪਲ ਚੋਇਸ ਤੁਹਾਨੂੰ ਸਾਰੇ ਆਪਸ਼ਨ ਇੱਕਦਮ ਹੀ ਦਿਖ ਰਹੇ ਆ ਉੱਥੇ। ਇਹ ਫ਼ਰਕ ਹੈ। ਜਦੋਂ ਤੁਸੀਂ ਇਸ ਪੈਨਸਲ 'ਤੇ ਐਡਿਟ 'ਤੇ ਕਲਿੱਕ ਕਰੋਗੇ, ਤੁਸੀਂ ਲੀਵ ਉੱਤੇ ਕਲਿੱਕ ਕਰਨਾ ਹੈ, ਦੇਖੋ ਤੁਸੀਂ ਆਪਣੇ ਫਾਰਮ ਨੂੰ ਦੁਬਾਰਾ ਬਣਾ ਸਕਦੇ ਹੋ। ਨੈਕਸਟ ਕੁਐਸਚਨ ਆ ਗਿਆ। ਹੁਣ ਤੁਹਾਡੀ ਅਸੀਂ ਚੈੱਕ ਕਰਾਂਗੇ ਚੈੱਕ ਬਾਕਸਿਸ ਨੂੰ। ਠੀਕ ਹੈ, ਚੈੱਕ ਬਾਕਸਿਸ ਵਿੱਚ ਮਲਟੀਪਲ ਚੋਇਸਿਸ ਨੂੰ ਅਸੀਂ ਕਲਿੱਕ ਕਰ ਸਕਦੇ ਹਾਂ। ਹੁਣ ਅਸੀਂ ਗੱਲ ਕਰੀਏ ਜਿਵੇਂ ਹੌਬੀਜ਼ ਹੈ, ਉਹ ਕਈ ਇੱਕ ਤੋਂ ਵੱਧ ਹੌਬੀਜ਼ ਹੋ ਸਕਦੀਆਂ ਕਿਸੇ ਦੀ ਵੀ। ਠੀਕ ਹੈ, ਤਾਂ ਉੱਥੇ ਆਪਾਂ ਕਲਿੱਕ ਕਰਾਂਗੇ ਚੈੱਕ ਬਾਕਸਿਸ। ਕਈ ਪ੍ਰਸ਼ਨ ਐਵੇਂ ਦੇ ਹੁੰਦੇ ਆ ਜਿਹਦੇ 'ਚ ਇੱਕ ਤੋਂ ਵੱਧ ਆਪਸ਼ਨਸ ਆਪਾਂ ਸਿਲੈਕਟ ਕਰ ਸਕਦੇ ਹਾਂ, ਉੱਥੇ ਅਸੀਂ ਕਲਿੱਕ ਕਰਾਂਗੇ ਚੈੱਕ ਬਾਕਸਿਸ। ਫੋਰ ਐਗਜ਼ਾਮਪਲ ਸਿੰਗਿੰਗ, ਕੁਕਿੰਗ, ਰੀਡਿੰਗ, ਤੁਸੀਂ ਆਪਣੇ ਮੁਤਾਬਿਕ ਕੋਈ ਵੀ ਕੁਐਸਚਨ ਇੱਥੇ ਫਰੇਮ ਕਰ ਸਕਦੇ ਹੋ। ਠੀਕ ਹੈ, ਜਦੋਂ ਅਸੀਂ ਇਸ ਨੂੰ ਪ੍ਰੀਵਿਊ ਕਰਕੇ ਫਾਰਮ ਨੂੰ ਦੇਖਾਂਗੇ, ਇਹ ਜ਼ਿਆਦਾ ਕਲੀਅਰ ਹੋ ਜਾਏਗਾ ਕਿ ਇਹ ਕਿਸ ਤਰ੍ਹਾਂ ਕੰਮ ਕਰਦਾ ਹੈ। ਨੈਕਸਟ ਕੁਐਸਚਨ ਅਸੀਂ ਦੇਖਦੇ ਹਾਂ। ਤੁਸੀਂ ਜੇਕਰ ਡੇਟ ਆਫ ਬਰਥ ਐਂਟਰ ਕਰਵਾਉਣੀ ਹੈ ਤੇ ਤੁਸੀਂ ਚਾਹੁੰਦੇ ਹੋ ਕਿ ਇੱਕ ਪਰਟੀਕੂਲਰ ਫਾਰਮੈਟ ਦੇ ਵਿੱਚ ਆਵੇ, ਤਾਂ ਤੁਸੀਂ ਸਿਲੈਕਟ ਕਰੋਗੇ ਡੇਟ। ਠੀਕ ਹੈ, ਜਿਵੇਂ ਤੁਹਾਡੀ ਡੇਟ ਆਫ ਬਰਥ, ਠੀਕ ਹੈ, ਇੱਥੇ ਫਾਰਮੈਟ ਆ ਰਿਹਾ ਮੰਥ, ਡੇ ਅਤੇ ਈਅਰ, ਅਤੇ ਨਾਲ ਹੀ ਕੈਲੰਡਰ ਸ਼ੋ ਹੋਣਾ ਸ਼ੁਰੂ ਹੋ ਜਾਵੇਗਾ। ਠੀਕ ਹੈ, ਪਰ ਅਗਰ ਜੇਕਰ ਅਸੀਂ ਟਾਈਮ ਵੀ ਚਾਹੁੰਦੇ ਹਾਂ ਆਪਣੇ ਫਾਰਮ ਦੇ ਵਿੱਚ, ਤਾਂ ਇਨਕਲੂਡ ਟਾਈਮ ਦੇ ਵਿੱਚ ਵੀ ਕਲਿੱਕ ਕਰ ਸਕਦੇ ਹਾਂ। ਠੀਕ ਹੈ, ਦੇਖੋ ਰਿਕੁਆਇਰਡ ਬਟਨ ਮੈਂ ਕਲਿੱਕ ਕਰਤਾ ਕਿਉਂਕਿ ਇਹ ਮੈਂਡੇਟਰੀ ਹੈ ਇਸ ਲਈ, ਅਤੇ ਇਹ ਇਨਕਲੂਡ ਟਾਈਮ ਉੱਥੇ 3 ਜਿਹੜੇ ਬਟਨਸ ਹੈ ਉਹਨਾਂ ਨੂੰ ਕਲਿੱਕ ਕਰਕੇ ਆਵੇਗਾ। ਚਲੋ ਪ੍ਰੀਵਿਊ ਕਰਕੇ ਦੇਖਦੇ ਹਾਂ। ਅਸੀਂ ਹੌਬੀ ਸਿਲੈਕਟ ਕੀਤੀਆਂ ਸੀ, ਦੇਖੋ ਇੱਥੇ ਕਿੰਨੀਆਂ ਹੌਬੀਜ਼, ਇੱਥੇ ਕਿੰਨੀ ਆਪਸ਼ਨ ਸਿਲੈਕਟ ਹੋ ਰਹੀਆਂ। ਠੀਕ ਹੈ, ਡੇਟ ਆਫ ਬਰਥ ਵਿੱਚ ਅਸੀਂ ਡੇਟ ਅਤੇ ਟਾਈਮ ਇਨਕਲੂਡ ਕੀਤਾ ਸੀ। ਇੱਥੇ ਦੇਖੋ ਕੈਲੰਡਰ ਸ਼ੋ ਹੋਣਾ ਸ਼ੁਰੂ ਹੋ ਗਿਆ ਜਦੋਂ ਤੁਸੀਂ ਕਲਿੱਕ ਕਰੋਗੇ। ਇਸ ਤਰੀਕੇ ਨਾਲ ਤੁਸੀਂ ਆਪਣਾ ਕੋਈ ਵੀ ਡੇਟ ਸਿਲੈਕਟ ਕਰ ਸਕਦੇ ਹੋ, ਮੰਥ ਜਾਂ ਈਅਰ ਵਾਈਜ਼, ਹੈ ਨਾ। ਇੱਕ ਪਰਟੀਕੂਲਰ ਫਾਰਮੈਟ ਮਿਲ ਜਾਂਦਾ ਹੈ ਕਿਉਂਕਿ ਹਰ ਕੋਈ ਇੱਕ ਤਰੀਕ ਨੂੰ ਆਪਣੇ ਤਰੀਕੇ ਨਾਲ ਲਿਖਦਾ ਹੈ, ਤਾਂ ਕਈ ਵਾਰੀ ਉੱਥੇ ਕਈ ਵਾਰੀ ਕਨਫਿਊਜ਼ਨ ਵੀ ਕ੍ਰੀਏਟ ਹੋ ਜਾਂਦੀ ਹੈ ਕਿ ਮੰਥ ਪਹਿਲੇ ਲਿਖਿਆ ਕਿ ਡੇਟ ਪਹਿਲਾਂ ਲਿਖੀਏ। ਤਾਂ ਅਗਰ ਫਾਰਮੈਟ ਅਸੀਂ ਡਿਸਾਈਡ ਕਰ ਦਈਏ ਤਾਂ ਉਹ ਬੈਸਟ ਹੈ। ਹੁਣ ਇਸ ਨੂੰ ਸੈਂਡ ਕਿਵੇਂ ਕਰਨਾ ਹੈ ਫਾਰਮ ਨੂੰ। ਠੀਕ ਹੈ, ਫਾਰਮ ਤੁਸੀਂ ਬਣਾ ਲਿਆ। ਨੈਕਸਟ ਹੈ ਇਸ ਨੂੰ ਭੇਜਣਾ ਕਿ ਤੁਹਾਨੂੰ ਸਕਰੀਨ ਦੇ ਉੱਤੇ ਇੱਕ ਟਰਾਇੰਗੂਲਰ ਇੱਕ ਬਟਨ ਦਿਖ ਰਿਹਾ ਸੀ। ਠੀਕ ਹੈ, ਤੁਸੀਂ ਇਸ ਲਿੰਕ 'ਤੇ ਕਲਿੱਕ ਕਰਨਾ ਹੈ। ਤੁਹਾਡੀ ਸਕਰੀਨ ਦੇ ਉੱਤੇ ਜਿਹੜਾ ਲਿੰਕ ਦਿਖ ਰਿਹਾ, ਉਸ ਤੋਂ ਬਾਅਦ ਤੁਸੀਂ ਆਪਣੇ URL ਨੂੰ ਸ਼ਾਰਟਨ ਕਰਨਾ ਹੈ ਕਲਿੱਕ ਕਰਕੇ। ਉਸ ਤੋਂ ਬਾਅਦ ਕਾਪੀ ਐਂਡ ਦੈਨ ਤੁਸੀਂ ਇਸ ਨੂੰ ਅੱਗੇ ਸੈਂਡ ਕਰ ਸਕਦੇ ਹੋ। ਕਿਵੇਂ ਕਰਨਾ ਹੈ? ਪੇਸਟ ਕਰਕੇ। ਤੁਹਾਨੂੰ ਪੇਸਟ ਕਰਨਾ ਆਉਂਦਾ ਹੈ। ਠੀਕ ਹੈ, ਨੈਕਸਟ ਆਪਣੇ ਕੋਲ ਆਉਂਦੀ ਹੈ ਸੈਟਿੰਗ ਉੱਤੇ ਕਲਿੱਕ ਕਰਨਾ ਹੈ। ਤੁਸੀਂ ਫਾਰਮ ਬਣਾ ਚੁੱਕੇ ਹੋ, ਸੈਂਡ ਕਰ ਚੁੱਕੇ ਹੋ। ਹੁਣ ਤੁਸੀਂ ਸੈਟਿੰਗਸ ਕਰਨੀ ਹੈ। ਜਰਨਲ ਸੈਟਿੰਗਸ ਦੇ ਵਿੱਚ ਤੁਸੀਂ ਈਮੇਲ ਐਡਰੈਸ ਕਲੈਕਟ ਕਰਨਾ ਚਾਹੁੰਦੇ ਹੋ, ਤੁਸੀਂ ਆਪਣੇ ਰਿਸਪੌਂਸਿਸ ਦੀ ਲਿਮਿਟ ਸੈੱਟ ਕਰ ਸਕਦੇ ਹੋ। ਸਬਮਿਸ਼ਨ ਤੋਂ ਬਾਅਦ ਐਡੀਟਿੰਗ ਸੈੱਟ ਕਰ ਸਕਦੇ ਹੋ। ਸਮਰੀ ਸ਼ੀਟ ਸੈੱਟ ਕਰ ਸਕਦੇ ਹੋ। ਨੈਕਸਟ ਹੈ ਪ੍ਰੈਜੈਂਟੇਸ਼ਨ। ਪ੍ਰੈਜੈਂਟੇਸ਼ਨ ਵਿੱਚ ਕੀ ਹੈ? ਪ੍ਰੋਗਰੈਸ ਬਾਰ ਦੇਖ ਸਕਦੇ ਹੋ। ਕੁਐਸਚਨ ਆਰਡਰ ਦਾ ਕੁਐਸਚਨ ਨੂੰ ਸ਼ਫਲ ਆਰਡਰ ਵਿੱਚ ਲੈ ਸਕਦੇ ਹੋ। ਠੀਕ ਹੈ, ਉਸ ਤੋਂ ਬਾਅਦ ਸ਼ੋ ਲਿੰਕ ਟੂ ਸਬਮਿਟ ਐਨਦਰ ਰਿਸਪੌਂਸ ਉੱਥੇ ਆ ਜਾਵੇ। ਅਤੇ ਉਸ ਤੋਂ ਬਾਅਦ ਆਉਂਦੇ ਕਨਫਰਮੇਸ਼ਨ ਮੈਸੇਜ। ਅਸੀਂ ਦੇਖਦੇ ਹਾਂ ਕਿ ਕਈ ਫਾਰਮਸ ਦੇ ਬਾਅਦ ਕਨਫਰਮੇਸ਼ਨ ਮੈਸੇਜਸ ਆਉਂਦੇ ਆ। ਠੀਕ ਹੈ, ਤਾਂ ਇੱਥੇ ਅਸੀਂ ਉਹ ਵੀ ਕਰ ਸਕਦੇ ਹਾਂ। ਆਪਣੀ ਮਰਜ਼ੀ ਦਾ ਤੁਸੀਂ ਕਨਫਰਮੇਸ਼ਨ ਮੈਸੇਜ ਟਾਈਪ ਕਰ ਸਕਦੇ ਹੋ। ਸੇਵ ਬਟਨ ਉੱਤੇ ਕਲਿੱਕ ਕਰਕੇ ਇਸ ਨੂੰ ਸੇਵ ਕਰ ਸਕਦੇ ਹੋ। ਨੈਕਸਟ ਹੈ ਆਪਣੇ ਫਾਰਮ ਨੂੰ ਕੁਇਜ਼ ਵਿੱਚ ਬਦਲਣਾ। ਮੇਕ ਦਿਸ ਅ ਕੁਇਜ਼ ਵਿੱਚ ਕਲਿੱਕ ਕਰਕੇ ਤੁਸੀਂ ਇਸ ਫਾਰਮ ਨੂੰ ਕੁਇਜ਼ ਵਿੱਚ ਬਦਲ ਲਿਆ। ਠੀਕ ਹੈ, ਤੁਸੀਂ ਆਪਣੇ ਅਕੋਰਡਿੰਗ ਸੈਟਿੰਗਸ ਨੂੰ ਚੇਂਜ ਕਰ ਸਕਦੇ ਹੋ। ਹੁਣ ਦੇਖੋ ਇਹ ਫਾਰਮ ਤੁਹਾਡਾ ਜਿਹੜਾ ਸਿੰਪਲ ਫਾਰਮ ਸੀ ਕੁਇਜ਼ ਬਣ ਗਿਆ। ਕਿਵੇਂ ਪਤਾ ਲੱਗਿਆ? ਆਨਸਰ ਕੀ, ਇੱਥੇ ਇੱਕ ਨਵਾਂ ਪੁਆਇੰਟ ਆ ਗਿਆ, ਆਨਸਰ ਕੀ। ਠੀਕ ਹੈ, ਤੁਸੀਂ ਆਪਣਾ ਕੁਐਸਚਨ ਲਿਖੋ, ਜਿਵੇਂ ਫੋਰ ਐਗਜ਼ਾਮਪਲ ਵਾਟ ਇਜ਼ ਕੰਪਿਊਟਰ। ਠੀਕ ਹੈ, ਉਹਦੀ ਆਪਸ਼ਨਸ ਮੈਂ ਦੇਤੀਆਂ। ਮਲਟੀਪਲ ਚੋਇਸਿਸ ਦੇ ਵਿੱਚ ਕੋਈ ਬੱਚਾ ਇੱਕ ਸਿਲੈਕਟ ਕਰ ਸਕਦਾ ਹੈ। ਇੱਥੇ ਆਪਸ਼ਨਸ ਤੁਸੀਂ ਐਡ ਆਪਸ਼ਨਸ ਨਾਲ ਨਵੀਂ ਆਪਸ਼ਨਸ ਐਂਟਰ ਕਰ ਲਓ। ਤੁਸੀਂ ਇੱਕ ਠੀਕ ਆਪਸ਼ਨ ਅਤੇ ਬਾਕੀ 3 ਆਪਸ਼ਨਸ ਨੂੰ ਗਲਤ ਜਾਂ 4 ਆਪਸ਼ਨਸ ਨੂੰ ਗਲਤ ਕਰ ਸਕਦੇ ਹੋ। ਆਨਸਰ ਕੀ ਉੱਤੇ ਕਲਿੱਕ ਕਰੋ। ਦੇਖੋ ਪੁਆਇੰਟਸ ਯਾਨੀ ਮਾਰਕਸ, ਤੁਹਾਡੇ ਪ੍ਰਸ਼ਨ ਕਿੰਨੇ ਨੰਬਰ ਦਾ ਹੋਵੇ, ਇੱਥੇ ਪੁਆਇੰਟਸ ਵਿੱਚ ਆਉਣਾ ਸ਼ੁਰੂ ਹੋ ਗਿਆ। 2 ਪੁਆਇੰਟਸ ਦਾ ਹੈ, 1 ਪੁਆਇੰਟ ਦਾ ਹੈ, 3 ਪੁਆਇੰਟਸ ਦਾ ਹੈ। ਅਕੋਰਡਿੰਗ ਟੂ ਦਾ ਕੁਐਸਚਨ ਤੁਸੀਂ ਇੱਥੇ ਆਪਣੇ ਪੁਆਇੰਟ ਸੈੱਟ ਕਰ ਸਕਦੇ ਹੋ। ਨੈਕਸਟ ਕੀ ਹੈ? ਠੀਕ ਕੁਐਸਚਨ ਕਿਹੜਾ ਹੈ ਉਹਦੇ ਤੇ ਬਸ ਤੁਸੀਂ ਕਲਿੱਕ ਕਰਨਾ ਹੈ। ਜਦੋਂ ਤੁਸੀਂ ਸਹੀ ਆਪਸ਼ਨ ਸਿਲੈਕਟ ਕਰੋਗੇ, ਗ੍ਰੀਨ ਕਲਰ ਦੀ ਤੁਹਾਨੂੰ ਲਾਈਨ ਨਜ਼ਰ ਆਏਗੀ। ਠੀਕ ਹੈ, ਇੱਕ ਟਿਕ ਆਪਸ਼ਨ ਨਜ਼ਰ ਆਏਗਾ। ਉਸ ਤੋਂ ਬਾਅਦ ਤੁਸੀਂ ਆਪਣੇ ਹਰ ਕੁਐਸਚਨ ਦੇ ਫੀਡਬੈਕ ਵੀ ਐਂਟਰ ਕਰ ਸਕਦੇ ਹੋ। ਜੇ ਗਲਤ ਕੀਤਾ ਹੈ ਤਾਂ ਕਿਉਂ ਗਲਤ ਹੈ, ਅਗਰ ਸਹੀ ਕੀਤਾ ਹੈ ਤਾਂ ਉਹ ਕਿਉਂ ਸਹੀ ਹੈ। ਮੇਬੀ ਕੁਛ ਇਸ ਤਰੀਕੇ ਦਾ ਤੁਸੀਂ
ਇੱਥੇ ਫੀਡਬੈਕ ਦੇ ਸਕਦੇ ਹੋ ਫॉर ਕਰੈਕਟ ਆਨਸਰਸ ਔਰ ਇਨਕਰੈਕਟ ਆਨਸਰਸ। ਦੇਖੋ ਅਸੀਂ ਇਸ ਕੁਇਜ਼ ਨੂੰ, ਇਸ ਪ੍ਰਸ਼ਨ ਨੂੰ ਮਾਰਕਸ ਵੀ ਦੇ ਚੁੱਕੇ ਹਾਂ ਐਂਡ ਕਰੈਕਟ ਆਨਸਰ ਨੂੰ ਟਿਕ ਕਰ ਚੁੱਕੇ ਹਾਂ ਅਤੇ ਜਿਹੜੀ ਤੁਹਾਡੀ ਫੀਡਬੈਕ ਹੈ ਉਸ ਨੂੰ ਵੀ ਐਂਟਰ ਕਰ ਚੁੱਕੇ ਹਾਂ। ਦੇਖੋ ਹੁਣ ਤੁਹਾਡੇ ਟੋਟਲ ਪੁਆਇੰਟਸ ਤੁਹਾਨੂੰ 2 ਨਜ਼ਰ ਆ ਰਹੇ ਐਕਸਪ੍ਰੈਸ਼ਨ ਪੂਰੇ ਫਾਰਮ ਦੇ ਵਿੱਚ, ਕੁਇਜ਼ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਹੈ ਨੈਕਸਟ ਹੈ ਤੁਸੀਂ ਆਪਣੇ ਜਿਹੜੀ ਰਿਸਪੌਂਸਿਸ ਆਏ, ਕਿਸੇ ਨੇ ਅਟੈਂਪਟ ਕੀਤਾ ਉਸ ਨੂੰ ਕਿਵੇਂ ਚੈੱਕ ਕਰਨਾ ਹੈ, ਠੀਕ ਹੈ। ਇੱਥੇ ਗ੍ਰੀਨ ਕਲਰ ਦਾ ਬਟਨ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਉਹ ਐਕਸਲ ਵਿੱਚ ਤੁਹਾਡੀ ਜਿਹੜੇ ਫਾਰਮ ਦੇ ਰਿਸਪੌਂਸਿਸ ਆ ਉਸ ਨੂੰ ਡਾਊਨਲੋਡ ਕਰ ਦੇਵੇਗਾ। ਕ੍ਰੀਏਟ ਉੱਤੇ ਕਲਿੱਕ ਕਰਨਾ ਹੈ। ਦੇਖੋ ਇਹ ਡਾਊਨਲੋਡ ਹੋ ਚੁੱਕਿਆ ਹੈ। ਓਪਨ ਉੱਤੇ ਕਲਿੱਕ ਕਰਨਾ ਹੈ। ਇਸ ਤਰੀਕੇ ਨਾਲ ਤੁਹਾਡੇ ਫੋਨ ਦੇ ਉੱਤੇ ਰਿਸਪੌਂਸਿਸ ਦੀ ਐਕਸਲ ਸ਼ੀਟ ਨਜ਼ਰ ਆਉਣੀ ਸ਼ੁਰੂ ਹੋ ਜਾਵੇਗੀ, ਠੀਕ ਹੈ। ਅਜੇ ਕੋਈ ਰਿਸਪੌਂਸ ਅਸੀਂ ਐਂਟਰ ਨਹੀਂ ਕੀਤਾ ਤਾਂ ਇੱਕ ਬਲੈਂਕ ਹੈ। ਜਦੋਂ ਤੁਸੀਂ ਰਿਸਪੌਂਸਿਸ ਤੁਹਾਡੇ ਕੋਲ ਆਉਣੇ ਸ਼ੁਰੂ ਹੋ ਜਾਣਗੇ ਤਾਂ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ। 0 ਰਿਸਪੌਂਸਿਸ ਹੈ, ਦੇਖੋ ਕੁਐਸਚਨਸ ਦੇ ਨਾਲ ਹੀ ਰਿਸਪੌਂਸਿਸ ਹੈ ਜਿੱਥੇ 0 ਰਿਸਪੌਂਸਿਸ। ਚਲੋ ਇੱਕ ਆਪਾਂ ਡਮੀ ਐਂਟਰੀ ਕਰਕੇ ਦੇਖਦੇ ਹਾਂ, ਚੈੱਕ ਕਰਕੇ ਦੇਖਦੇ ਹਾਂ। ਐਗਜ਼ਾਮਪਲ ਲਈ ਅਸੀਂ ਇੱਕ ਡਮੀ ਐਂਟਰੀ ਕਰਕੇ ਦੇਖਦੇ ਹਾਂ। ਤੁਸੀਂ ਚੈੱਕ ਬਾਕਸਿਸ, ਡੇਟ ਆਫ ਬਰਥ, ਠੀਕ ਹੈ, ਸਬਮਿਟ ਕਰ ਚੁੱਕੇ ਹੋ ਤੁਸੀਂ ਰਿਸਪੌਂਸ, ਠੀਕ ਹੈ। ਅਤੇ ਆਪਣੇ ਮਾਰਕਸ ਵੀ ਦੇਖ ਲਏ 2 on 2 ਹੈ, ਠੀਕ ਹੈ। ਇੱਥੋਂ ਤੁਹਾਨੂੰ ਮਾਰਕਸ ਵੀ ਪਤਾ ਲੱਗ ਜਾਣਗੇ। ਤੁਸੀਂ ਆਪਣਾ ਹੁਣ ਕਿਵੇਂ ਅਟੈਂਪਟ ਕੀਤਾ ਹੈ ਫੋਰਮ, ਉਹ ਤੁਸੀਂ ਟੈਸਟ ਨੂੰ ਉਹ ਦੁਬਾਰਾ ਦੇਖ ਸਕਦੇ ਹੋ, ਕਿਹੜਾ ਪ੍ਰਸ਼ਨ ਤੁਸੀਂ ਠੀਕ ਅਟੈਂਪਟ ਕੀਤਾ, ਕਿਹੜਾ ਗਲਤ ਕੀਤਾ, ਇੱਥੋਂ ਪਤਾ ਲੱਗ ਜਾਏਗਾ। ਹੁਣ ਦੇਖੋ ਪਹਿਲਾਂ ਤਾਂ ਕੁਛ ਵੀ ਨਜ਼ਰ ਨਹੀਂ ਆ ਰਿਹਾ ਸੀ, ਹੁਣ ਇੱਥੇ ਨਾਮ, ਕਿਸ ਟਾਈਮ 'ਤੇ ਅਟੈਂਪਟ ਹੋਇਆ ਪੇਪਰ, ਜਿਹੜਾ ਪ੍ਰਸ਼ਨ ਹੈ ਉਹ ਇੱਥੇ ਨਜ਼ਰ ਆਉਣੇ ਸ਼ੁਰੂ ਹੋ ਗਏ ਹਨ। ਗੂਗਲ ਫਾਰਮਸ ਬਹੁਤ ਈਜ਼ੀ ਹਨ, ਇਸ ਨੂੰ ਜ਼ਰੂਰ ਟਰਾਈ ਕਰਕੇ ਦੇਖਿਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ। ਥੈਂਕ ਯੂ ਸੋ ਮਚ।